ਪੈਰਾ ਤਾਂ ਸਾਰਿਆਂ ਹੁਣ ਮਤਲਬ ਕਿ ਠੀਕ ਹੈ, ਸੌਖਾ। ਜਿਹੜਾ ਥੋੜਾ ਇੰਗਲਿਸ਼ ਦਾ ਪੈਰਾ ਹੈ ਨਾ, ਉਹਦੇ ਵਿੱਚ ਵਰਡ ਬੜੇ ਨੇ, ਥੋੜੇ ਲੈਂਥੀ ਵਰਡ ਨੇ, ਉਹਨਾਂ ਨੂੰ ਬਸ ਥੋੜਾ ਜਿਹਾ ਸਪੀਡ ਹੌਲੀ ਕਰਕੇ ਤੁਸੀਂ ਆਪਣਾ ਮਤਲਬ ਕਿ ਪੈਰਾ ਕੰਪਲੀਟ ਕਰ ਸਕਦੇ। ਬਾਕੀ ਕੋਈ ਸਪੈਸ਼ਲ ਕਰੈਕਟਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਬੈਨੀਫਿਟ ਮਿਲੂਗਾ ਕਿ ਨਾ ਤੁਹਾਡੇ ਵਾਸਤੇ ਨਾ ਅਲੱਗ-ਅਲੱਗ ਐਵੇਂ ਛੋਟੇ ਛੋਟੇ ਕੈਬਿਨ ਬਣੇ ਹੋਏ ਨੇ, ਵੀ ਜਿਵੇਂ ਆਪਾਂ ਪੰਜਾਬ ਪੁਲਿਸ ਦਾ ਪੇਪਰ ਦੇ ਕੇ ਆਉਂਦੇ ਆ ਤਾਂ ਕੈਬਿਨ ਹੈ ਮਤਲਬ ਕਿ ਅਲੋਟਮੈਂਟ ਹੁੰਦੇ ਨੇ, ਉਹਦੇ ਵਿੱਚ ਤੁਸੀਂ ਮਤਲਬ ਕਨਸੈਂਟਰੇਸ਼ਨ ਆਪਣੀ ਪੂਰੀ ਫੋਕਸ ਰੱਖ ਸਕਦੇ ਹੋ। ਉਹਦੇ ਵਿੱਚ ਐਵੇਂ ਨਹੀਂ ਹੈਗਾ ਮਤਲਬ ਤੁਹਾਨੂੰ ਕੋਈ ਡਿਸਟਰਬੈਂਸ ਹੋਊਗੀ। ਬਸ ਇਹ ਹੈ ਕਿ ਥੋੜਾ ਜਿਹੜਾ ਲੋਕੇਸ਼ਨ ਹੈ ਨਾ, ਉਹ ਥੋੜੀ ਜਿਹੀ ਮਤਲਬ ਕਾਫੀ ਪਿੱਛੇ ਜਿਹੇ ਜਾ ਕੇ ਜਿਹੜਾ ਸਕੂਲ ਆ, ਮਤਲਬ ਉਹ ਤੁਸੀਂ ਸਰਚ ਕਰੋਗੇ ਤਾਂ ਮੇ ਵੀ ਤੁਸੀਂ ਇੱਧਰੋਂ ਜਿਹੜੀ ਸ਼ਿਮਲੇ ਵਾਲੀ ਰੋਡ ਆ, ਜੀਰਕਪੁਰ ਤੋਂ ਜਾਂਦੇ ਆਪਾਂ, ਉੱਧਰੋਂ ਤੁਹਾਨੂੰ ਨੇੜੇ ਪੈ ਜਾਊਗਾ। ਇੱਧਰੋਂ ਜਾਓਗੇ ਕਾਫੀ ਸੜਕਾਂ ਬਹੁਤ ਬੁਰਾ ਹਾਲ ਆ, ਮਤਲਬ ਇੱਧਰੋਂ ਜਾਇਓ। ਸਗੋਂ ਮੈਂ ਕਹੂੰਗਾ ਕਿ ਤੁਸੀਂ ਦੂਜੀ ਸਾਈਡ ਤੋਂ ਜਾਓ ਪ੍ਰੈਫਰ। ਜਿਨ੍ਹਾਂ ਦੀ 33 34 ਵੀ ਆਉਂਦੀ ਹੈ ਸਪੀਡ, ਉਹਨਾਂ ਦਾ ਹੋ ਜਾਊਗਾ ਕਲੀਅਰ, ਕੋਈ ਇੰਨੀ ਜ਼ਿਆਦਾ ਉਹ ਨਹੀਂ ਹੈਗਾ। ਮਤਲਬ ਕਿ ਬਹੁਤ ਸਹੀ ਆਪਾਂ ਨੂੰ ਪੀ ਚਾਹੀਦੀ ਹੈ ਪ੍ਰੋਪਰ 30 ਜਾਂਦੀ ਹੈ ਹੋ ਜਾਊਗਾ, ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ। ਹਿੰਮਤ ਰੱਖੋ, 30 ਚਾਹੀਦੀ ਆਪਾਂ ਨੂੰ ਨਾ। ਨਹੀਂ, ਜਿਹੜੇ 35 ਵਾਲੇ 33 ਵਾਲੇ ਗਏ ਸੀ ਉਹ ਸਾਰੇ ਕਲੀਅਰ ਨੇ। Clear ਨੇ। ਮੇਰੇ ਨਾਲ ਉਹਦੇ ਮਤਲਬ ਬੈਠੇ ਕਰ ਲੀਗਲ ਵਾਲੇ ਸੀ, ਉਹ ਸਾਰੇ ਕਲੀਅਰ ਨੇ। ਹਾਂ, ਇਹਨਾਂ ਦੇ ਨਾਲ ਮੋਸਟਲੀ ਇਹਨਾਂ ਦੇ ਨਾਲ ਹੀ ਬੈਠੇ ਸੀ ਇਸ ਬੈਚ ਦੇ ਵਿੱਚ, ਜਿੱਥੋਂ ਅਸੀਂ ਪ੍ਰੈਕਟਿਸ ਕਰਦੇ ਸੀ ਨਾਲ ਹੀ। ਉਹ ਸਾਰੇ ਕਲੀਅਰ ਆਊਟ ਹੋ ਗਏ। ਮਤਲਬ ਈਜ਼ੀ ਸੀਗਾ ਜੀ, ਈਜ਼ੀ ਟੂ ਮੋਡਰੇਟ ਹੈ, ਯਾਨੀ ਕਿ ਬਾਹਲਾ ਉਹ ਨਹੀਂਗਾ, ਈਜ਼ੀ ਟੂ ਮੋਡਰੇਟ। ਕੀਬੋਰਡ ਪੁੱਛੋ ਜਿਹੜੇ ਕੀਬੋਰਡ ਆਪਾਂ ਆਪਣਾ ਲੈ ਜਾ ਸਕਦੇ। ਹਾਂਜੀ ਹਾਂ, ਮੈਂ ਇੱਥੇ ਲੈ ਕੇ ਗਿਆ, ਸੈਂਟਰ ਦੀ ਲੈ ਕੇ ਉੱਥੇ ਗਿਆ। ਜਿਹੜੇ ਕੀਬੋਰਡ ਆ ਉਹ ਬੈਟਰ ਹੈ ਕਿ ਆਪਣਾ ਹੀ ਲੈ ਜਾ ਕੇ ਫਾਇਦਾ। ਤੁਹਾਡੀ ਇਹਦੀ ਸਪੀਡ ਵਧੀਆ ਆਉਂਦੀ ਹੈ ਇਹਨਾਂ ਦੇ, ਹਾਂਜੀ ਹਾਂ, ਥੋੜਾ ਪਰ ਉਹ ਮਤਲਬ ਕਿ ਔਖਾ ਤੁਸੀਂ ਲੱਗਦਾ। ਫਿਰ ਇਹੀ ਲੈ ਕੇ ਜਾਇਓ। ਕੀ ਡੈਮੋ ਆ ਰਿਹਾ ਸੀਗਾ, ਉਹਦੇ ਚ ਓਲ ਕਰੈਕਟਰ ਹੈ ਕਿ ਨਾਰਮਲੀ ਆ ਰਿਹਾ? ਪਿਛਲੀ ਵਾਰ ਦਾ ਜਿਹੜੇ ਸਾਰੇ ਹੀ ਪਾ ਰਿਹਾ ਸੀਗਾ। ਡੈਮੋ ਜਿਹਦਾ ਮੈਂ ਫੇਲ ਹੋ ਗਿਆ, 26 ਹੀ ਆਈ ਹੈ ਮੇਰੀ। ਡੈਮੋ ਮੈਂ ਲਾ ਕੇ ਦੇਖਿਆ, ਉਹਦੇ ਚ 26 ਰਹਿ ਗਈ ਪੰਜਾਬੀ ਦੀ। ਜਦੋਂ ਪੈਰਾਗ੍ਰਾਫ ਆਇਆ ਉਹਦੇ ਚ ਕੋਈ ਸਿੰਬਲ ਹੈ ਨਹੀਂ ਸੀਗਾ, ਈਜ਼ੀ ਠੀਕ ਸੀਗਾ ਪੈਰਾਗ੍ਰਾਫ ਪੰਜਾਬੀ ਦਾ। ਤੇ ਜਦੋਂ ਕਰਿਆ ਮੈਂ ਤੇ ਕਲੀਅਰ ਹੋ ਗਿਆ ਜੀ। ਆਲ ਓਵਰ ਕਿੰਨੇ ਕੁ ਬੱਚਿਆਂ ਦਾ ਕਲੀਅਰ ਹੋ 40 to 50% ਬਈ ਕਲੀਅਰ ਹੈ, ਉਹ ਜਿਹੜੇ ਉੱਥੇ ਕੈਂਡੀਡੇਟ ਆਏ ਆ। ਹਾਂਜੀ, ਤੇ ਇਹ ਵੀ ਦੱਸੋ ਕਿ ਆਪਣੇ ਕਿੰਨੇ ਸੀ ਉੱਥੇ? ਆਪਣੇ ਮੈਮ ਅੱਜ ਜਿਹੜੇ ਸਵੇਰ ਗਏ ਸੀਗੇ ਸਭ ਦੇ ਕਲੀਅਰ ਹੈ ਬਈ, ਆਪਣੇ ਸੈਂਟਰ ਸਾਰੇ ਵਾਲੇ ਦੇ ਜਿੰਨੇ ਵੀ ਆਪਣੇ ਸੈਂਟਰ ਹਰੇਕ ਬੱਚੇ ਦਾ ਕਲੀਅਰ ਹੈ। ਸਾਰੇ ਦੇ ਠੀਕ ਹੈ, ਤੇ ਥੋੜੇ ਸਾਰੇ ਤੋਂ ਇਹ ਉਮੀਦ ਰੱਖਦੇ ਆ ਕਿ ਬਸ ਸਾਰੇ ਚੱਕੋ ਬੱਟੇ ਫੰਬਲ ਨਾ ਹੋਵੋ ਬਸ, ਉੱਥੇ ਮੇਨ ਗੱਲ ਇਹ ਹੈ ਵੀ ਫੰਬਲ ਨਾ ਹੋਇਓ, ਬਾਕੀ ਸਾਰਾ ਕੁਝ ਠੀਕ ਹੈ। ਮੈਂ ਵੀ 7ਵੇਂ ਪੈਰਾਗ੍ਰਾਫ 'ਚ ਹੋ ਗਿਆ ਸੀਗਾ ਮੈਨੂੰ, ਵੀ ਪਹਿਲੇ 5 ਮੈਂ ਜਮਾਂ ਸਹੀ ਟਾਈਪ ਕਰੇ, 7th ਤੇ ਆ ਕੇ ਮੈਨੂੰ ਹੋਣ ਲੱਗ ਗਿਆ, ਫਿਰ ਜਦੋਂ ਹੌਲੀ ਹੌਲੀ ਸੈਟਿੰਗ ਆ ਗਈ। बिल्कुल, बस हमारी प्रॉब्लम आती है सब के लिए कि थोड़ा डीप ब्रीथ लेके फिर स्टार्ट डिवाइस क्लोज करके फिर स्टार्ट हो, ठीक है? रिलैक्स होके करना, जितना रिलैक्स होके करोगे बढ़िया होएगा। कुछ भी डिफिकल्टी नहीं है, जो इसी तरह कराया जा रहा है सेम उसी तरह, ਹਾਂਜੀ ਹਾਂ ਬਿਲकुल कोई दिक्कत नहीं आती है। ਇਹ ਥੋੜਾ ਆਪਾਂ ਨੂੰ ਟਫ ਕਰਾਉਂਦੇ ਉੱਥੇ ਤਾਂ ਬਹੁਤ ਈਜ਼ੀ ਸੀਗਾ। ਕਾਫੀ ਸਿੰਪਲ ਹੈ ਨਾ, ਆਪਾਂ ਨੂੰ ਪ੍ਰੈਪਰੇਸ਼ਨ ਆਪਾਂ ਉਵੇਂ ਕਰੀ ਜਾਂਦੀ ਹੈ ਨਾ, ਵੀ ਆਪਾਂ ਪਹਿਲਾਂ ਹੀ ਪ੍ਰਪੇਅਰ ਉਸ ਤਰੀਕੇ ਨਾਲ ਹੋ ਜਾਂਦੇ ਆ, ਫਿਰ ਉੱਥੇ ਜਾ ਕੇ ਮੈਂ ਥੋੜਾ ਈਜ਼ੀ ਸੀਗਾ ਜੀ, ਆਪਾਂ ਨੂੰ ਲੱਗਿਆ। ਦਾ ਟੇਬਲ ਆ ਜੀ ਇਦਾਂ ਸੀਗਾ। ओके, स्लाइडर नहीं है? ਨਹੀਂ ਸਲਾਈਡਰ स्लाइडर नहीं है क्या?